ਕਹਿੰਦਾ ਕਿਤੇ ਕਿੰਨੇ ਕੁ ਔਖੇ ਆ ਚਲਾਉਣੇ। ਮੈਂ ਕਿਹਾ ਨਹੀਂ ਔਖੇ ਤਾਂ ਹੈ ਨਹੀਂ ਗੇ, ਬਸ ਲੱਕ 'ਚ ਰੇਲ ਦੇ ਗਾਡਰ ਵਰਗੀ ਹੱਡੀ ਚਾਹੀਦੀ, ਅੱਖ ਰੋਡ ਤੇ ਚੱਤੋ ਪੈਰ ਗੱਡੀ ਚਾਹੀਦੀ, ਪੱਟਾਂ 'ਚ ਚਾਹੀਦੀ ਜਾਨ, ਨਹੀਂ ਤਾਂ ਖੂਨ ਪਿੰਨੀਆਂ 'ਚ ਖੜ ਜਾਂਦਾ। ਮਾੜਾ ਬੰਦਾ ਬੋਸਟਨ ਨੂੰ ਗਿਆ, ਆਹਾਇਓ ਕੋਲੇ ਅੜ ਜਾਂਦਾ। ਬਲੈਕ ਆਈਸ ਤੇ ਤੁਰਿਆ ਜਾਂਦਾ, ਜਦ ਇਹ ਸੱਪ ਬਣਦਾ ਬਚ ਜਾਂਦਾ। ਕਾਲ ਪਤੰਦਰ ਦੰਦੀਆਂ ਜਾਂਦਾ ਕੱਢ ਜਾਂਦਾ। ਹੱਥ ਦੇ ਕੇ ਬਚਾਉਂਦਾ ਉਹ, ਮੋਤੇ ਉਂਝ ਦੇਵੇ ਮੌਕੇ ਨਾ। ਚੱਲਦੇ ਸੋਹਣੇ ਲੱਗਦੇ ਸ਼ੇਰਾ, ਚਲਾਉਣੇ ਸੌਖੇ ਨਾ। ਕਿ ਬਈਆਂ ਨਾਲ ਲਾਉਣੀ ਪੈਂਦੀ ਯਾਰੀ, ਆਟਾ ਸੱਜਰਾ ਕਦੇ ਹੀ ਗੁੰਨ ਹੁੰਦਾ। ਅੱਖਾਂ ਹੁੰਦੀਆਂ ਖੁੱਲੀਆਂ, ਕਈ ਵਾਰੀ ਦਿਮਾਗ ਸੁੰਨ ਹੁੰਦਾ। ਕਿ ਡੋਬ ਕੇ ਸੂਰਜ ਚੜਾਉਣੇ ਸੌਖੇ ਨਹੀਂ। ਚੱਲਦੇ ਸੋਹਣੇ ਲੱਗਦੇ ਸ਼ੇਰਾ, ਇਹ ਚਲਾਉਣੇ ਸੌਖੇ ਨਹੀਂ।